ਤੁਹਾਨੂੰ ਗਲੇ ਵਿੱਚ ਜੇ ਖਰਾਸ਼ ਰਹਿੰਦੀ ਆ, ਤੁਸੀਂ ਗਲੇ ਵਿੱਚ ਖਰਾਸ਼ ਆਪਣੀ ਠੀਕ ਕਿਸ ਤਰ੍ਹਾਂ ਕਰ ਸਕਦੇ ਆ। ਇੱਕ ਤਾਂ ਤੁਸੀਂ ਪਾਣੀ ਹਾਈਡਰੇਸ਼ਨ ਹੋਣ ਕਰਕੇ ਤੁਹਾਨੂੰ ਪਾਣੀ ਜ਼ਿਆਦਾ ਪੀਓ ਤੁਸੀਂ, ਤੁਹਾਡਾ ਜਿਹੜਾ ਗਲਾ ਵਾ ਉਹ ਗਲਾ ਜਿਹੜਾ ਵਾ ਤਰਦਾਰ ਹੋਊਗਾ ਜੀ। ਗਲੇ ਦੀ ਜਿਹੜੀ ਹੈ ਖਰਾਸ਼ ਜਿਹੜੀ ਹੈ ਘਟੂਗੀ। ਕੋਸਾ ਪਾਣੀ ਵੀ ਤੁਸੀਂ ਪੀ ਸਕਦੇ ਆ। ਤੁਸੀਂ ਦੂਸਰਾ ਕੰਮ ਕੀ ਕਰਨਾ ਜੀ, ਤੁਸੀਂ ਅਦਰਕ ਅਤੇ ਤੁਲਸੀ ਦੇ ਪੱਤੇ ਪਾ ਕੇ ਉਹਦਾ ਕਾੜਾ ਬਣਾ ਕੇ ਤੁਸੀਂ ਪੀਵੋ। ਤੇ ਤੀਸਰਾ ਕੰਮ ਤੁਸੀਂ ਕੀ ਕਰ ਸਕਦੇ ਜੀ, ਗਲੇ ਦੀ ਖਰਾਸ਼ ਵਾਸਤੇ ਤੁਹਾਨੂੰ ਗਲੇ ਜੇ ਖਰਾਸ਼ ਹੁੰਦੀ ਆ ਉਹਦੇ ਗਲੇ ਦੇ ਵਿੱਚ ਤੁਸੀਂ ਗਰਾਲੇ ਵੀ ਕਰ ਸਕਦੇ ਆ, ਨਮਕ ਪਾ ਕੇ ਉਹਨੂੰ ਗਰਾਲੇ ਕਰੋ। ਤੁਹਾਡੀ ਜਿਹੜੀ ਹੈ ਗਲੇ ਦੀ ਖਰਾਸ਼ ਜਿਹੜੀ ਹੈ ਬਿਲਕੁਲ ਠੀਕ ਹੋ ਜਾਏਗੀ। ਤੁਹਾਨੂੰ ਮੇਰੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਜੀ? ਤੁਹਾਨੂੰ ਜੇ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ।